Hi kids, how are you? Hello ਬੱਚਿਓ, ਕਿਵੇਂ ਹੋ ਤੁਸੀਂ ਸਾਰੇ? Welcome to the session. ਬਹੁਤ ਸਵਾਗਤ ਹੈ ਤੁਹਾਡਾ ਕਲਾਸ 'ਚ। ਆਪਾਂ ਕਰ ਰਹੇ ਸੀ ਤੀਜੀ ਕਲਾਸ ਦੀ ਕਿਤਾਬ ਮਾਈ ਵਰਲਡ ਤੇ ਹੁਣ ਆਪਾਂ ਉਹਦਾ 6th ਲੈਸਨ ਸਟਾਰਟ ਕਰਨ ਜਾ ਰਹੇ ਹਾਂ। ਕਲਰਫੁਲ ਲੀਵਸ, ਰੰਗ ਬਿਰੰਗੇ ਪੱਤੇ। ਆਓ ਪੜ੍ਹਦੇ ਹਾਂ। Yesterday Anmol slept late while discussing about plants. ਕੱਲ ਅਨਮੋਲ ਕਾਫੀ ਲੇਟ ਸੁੱਤੀ ਕਿਉਂਕਿ ਉਹ ਗੱਲਬਾਤ ਕਰ ਰਹੀ ਸੀ ਪੌਦਿਆਂ ਬਾਰੇ। As it was Sunday, her mother also did not wake her up. ਕਿਉਂਕਿ ਸੰਡੇ ਸੀ, ਐਤਵਾਰ ਸੀ, ਛੁੱਟੀ ਸੀ, ਇਸ ਕਰਕੇ ਉਹਦੇ ਮਾਤਾ ਜੀ ਨੇ ਵੀ, ਮੰਮੀ ਨੇ ਵੀ ਉਹਨੂੰ ਨਹੀਂ ਉਠਾਇਆ। When sun rays fell on her face, she woke up. ਪਰ ਜਦ ਸੂਰਜ ਦੀਆਂ ਕਿਰਨਾਂ ਉਹਦੇ ਮੂੰਹ ਤੇ ਪਈਆਂ, ਫਿਰ ਉਹ ਆਪੇ ਉੱਠ ਗਈ। But she was highly surprised to see that many kinds of leaves were scattered in the house. ਪਰ ਜਦੋਂ ਉੱਠੀ ਉਹ ਤਾਂ ਹੈਰਾਨ ਹੀ ਹੋ ਗਈ। ਉਹਨੇ ਵਰਾਂਡੇ 'ਚ ਜਾ ਕੇ ਵੇਖਿਆ ਵੀ ਰੰਗ ਬਿਰੰਗੇ ਪੱਤੇ, ਇੰਨੇ ਸਾਰੇ ਪੱਤੇ ਖਿਲਰੇ ਪਏ ਸੀ ਉਹਨਾਂ ਦੇ ਵਰਾਂਡੇ 'ਚ। It appeared as if it was a fair of leaves. ਇੰਜ ਜਾਪ ਰਿਹਾ ਸੀ ਜਿਵੇਂ ਪੱਤਿਆਂ ਦਾ ਮੇਲਾ ਲੱਗਿਆ ਹੋਵੇ। Anmol asked her mother where those leaves had come from. Anmol ने अपने माता जी ਨੂੰ ਪੁੱਛਿਆ ਵੀ ਮੰਮੀ ਆ ਇੰਨੇ ਸਾਰੇ ਪੱਤੇ ਕਿੱਥੋਂ ਆ ਗਏ? Mother replied that last night it was a storm. ਤੇ ਮਾਤਾ ਜੀ ਨੇ ਦੱਸਿਆ, ਮੰਮੀ ਨੇ ਦੱਸਿਆ ਵੀ ਪੁੱਤ ਰਾਤੀ ਹਨੇਰੀ ਆਈ ਸੀ। Anmol again asked her, do leaves fall from trees only due to storm? ਫਿਰ ਅਨਮੋਲ ਨੇ ਸਮਝ ਗਈ ਤੇ ਉਹਨੇ ਫੇਰ ਪੁੱਛਿਆ ਵੀ ਅੱਛਾ ਉਹ ਤਾਂ ਠੀਕ ਹੈ, ਝੜ ਗਏ ਹੋਣੇ ਪੱਤੇ ਹਨੇਰੀ ਕਾਰਨ, ਪਰ ਮੰਮੀ ਇੰਜ ਦੱਸੋ ਵੀ ਪੱਤੇ ਸਿਰਫ ਜਦ ਹਨੇਰੀ ਆਂਦੀ ਹੈ ਉਦਾਂ ਹੀ ਝੜਦੇ ਨੇ ਜਾਂ ਹੋਰ ਵੀ ਕਈ ਮੌਕਾ ਹੁੰਦਾ ਜਦ ਪੱਤੇ ਝੜ ਜਾਂਦੇ ਨੇ? No dear, the mother replied. ਤਾਂ ਉਹਦੇ ਮਾਤਾ ਜੀ ਨੇ ਦੱਸਿਆ ਵੀ ਨਹੀਂ ਪੁੱਤ। her mother replied, ਮਾਤਾ ਜੀ ਨੇ ਜਵਾਬ ਦਿੱਤਾ, leaves also fall at the start of winter season which is called autumn. ਪੱਤੇ ਤਦ ਵੀ ਝੜਦੇ ਨੇ ਜਦ ਸਰਦੀਆਂ ਸ਼ੁਰੂ ਹੋਣ ਵਾਲੀਆਂ ਹੁੰਦੀਆਂ ਨੇ। ਉਸ ਤੋਂ ਪਹਿਲਾਂ ਜੋ ਸੀਜ਼ਨ ਆਂਦਾ ਹੈ ਉਹਨੂੰ ਆਪਾਂ autumn ਕਹਿੰਦੇ ਆ, ਉਹਨੂੰ ਆਪਾਂ ਪੱਤਝੜ ਕਹਿੰਦੇ ਆ। ਆ ਦੇਖੋ ਸਾਰੇ ਪੱਤੇ ਝੜੇ ਹੋਏ ਨੇ autumn ਦੇ ਵਿੱਚ। Meanwhile, Anmol's father and his brother Jasmanjot also came. ਇੰਨੀ ਦੇਰ ਨੂੰ ਗੱਲਬਾਤ ਕਰਦੇ ਕਰਦੇ ਜਦੋਂ ਮਾਤਾ ਜੀ ਨਾਲ ਜਾਣਕਾਰੀ ਲੈ ਰਹੀ ਸੀ ਪੱਤਿਆਂ ਬਾਰੇ, ਉਹਦੇ ਪਿਤਾ ਜੀ ਵੀ ਆ ਗਏ ਤੇ ਉਹਦਾ ਭਰਾ ਵੀ ਆ ਗਿਆ ਜਿਹਦਾ ਨਾਮ ਸੀ ਜਸਮਨਜੋਤ। Her father asked her, ਉਹਦੇ ਪਿਤਾ ਜੀ ਨੇ ਪੁੱਛਿਆ, Anmol, can you identify the leaves of different trees? ਪੁੱਤ ਤੁਸੀਂ ਪਛਾਣ ਸਕਦੇ ਹੋ ਵੱਖ-ਵੱਖ ਪੱਤਿਆਂ ਨੂੰ ਜੋ ਵੱਖ-ਵੱਖ ਰੁੱਖਾਂ ਦੇ ਜਾਂ ਦਰਖਤਾਂ ਦੇ ਨੇ? ਆ ਦੇਖੋ ਇੱਥੇ ਲਿਆਏ ਹੋਏ ਨੇ ਪੱਤੇ। Activity: Identify leaves in the given figures and write their names from the given list. ਥੱਲੇ ਨਾਮ ਲਿਖੇ ਹੋਏ ਨੇ ਜਿਵੇਂ ਯੂਕਲਿਪਟਸ, ਲੋਟਸ, ਬਨੀਅਨ, ਪੀਪਲ, ਗੁਆਵਾ, ਮਿੰਟ, ਨੀਮ, ਬਨਾਨਾ, ਇਹ ਸਾਰੇ ਪੌਦਿਆਂ ਦੇ ਨਾਂ ਲਿਖੇ ਹੋਏ ਨੇ ਤੇ ਇਹਨਾਂ ਚੋਂ ਪਛਾਣ ਕੇ ਪੱਤਿਆਂ ਚੋਂ ਆਪਾਂ ਇਹ ਪੌਦਿਆਂ ਦੇ ਨਾਂ ਇੱਥੇ ਲਿਖਣੇ ਨੇ। ਤੇ ਆਓ ਸ਼ੁਰੂ ਕਰਦੇ ਹਾਂ ਇੱਥੋਂ ਬੱਚਿਓ। ਸਭ ਤੋਂ ਪਹਿਲਾਂ ਇਹ ਵਾਲਾ ਪੱਤਾ ਹੈਗਾ ਬੱਚਿਓ ਬਨਾਨਾ ਦਾ। ਦੂਜੇ ਵਾਲਾ ਆ ਵਾਲਾ ਹੈਗਾ ਨਿੰਮ ਦਾ। ਇੱਥੇ ਲਿਖਾਂਗੇ ਪੁਦੀਨਾ ਜਾਂ ਮਿੰਟ। ਇਹ ਵਾਲਾ ਪੱਤਾ ਹੈਗਾ ਅਮਰੂਦ, ਇਹਨੂੰ ਗੁਆਵਾ ਵੀ ਕਹੀਦਾ। ਇਹ ਵਾਲਾ ਪੱਤਾ ਹੈਗਾ ਪੀਪਲ ਦਾ। ਇਹਨੂੰ ਬੋੜ ਦਾ ਪੱਤਾ ਵੀ ਕਹਿੰਦੇ ਆ। ਇਹ ਆ ਜਾਏਗਾ ਬਨੀਅਨ। ਆ ਵਾਲਾ ਹੈਗਾ ਬੱਚਿਓ ਲੋਟਸ ਦਾ, ਕਮਲ ਦੇ ਫੁੱਲ ਦਾ, ਤੇ ਇਹ ਹੈਗਾ ਯੂਕਲਿਪਟਸ। ਅੱਗੇ ਵਧਦੇ ਹਾਂ। Anmol's mother collected leaves while sweeping the floor and said, now I feel like burning them.
अनमोल दे माता जी ने सारे पत्ते इकट्ठे कीते झाड़ू मार के ते उन्हां नूं इन्ना गुस्सा आया, वो कहंदे हुण मेरा चित करदा इन्हां नूं सारिआं नूं इकट्ठा करके मैं साड़ दा। जसमन said, "No, no, this will cause pollution." जसमन ने कहा, नहीं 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 मम्मा जी, ਇਹਦੇ ਨਾਲ ਤਾਂ प्रदूषण होएगा। We have been told that the leftover of fruits and vegetables should be collected in a pit. मम्मा ਏਦਾਂ ਨਾ ਅੱਗ ਲਾਓ, ਇਹਦੇ ਨਾਲ ਤਾਂ ਪ੍ਰਦੂਸ਼ਣ ਹੋਏਗਾ। ਸਾਨੂੰ ਦੱਸਿਆ ਗਿਆ ਹੈ ਕਿ ਜੋ ਕੁਝ ਵੀ ਬਚਦਾ ਹੈ, ਫੁੱਲ, ਫਲ ਜਾਂ ਸਬਜ਼ੀਆਂ ਦਾ ਜੋ ਵੀ ਬਚਦਾ ਹੈ ਰਸੋਈ ਵਿੱਚ ਵੀ, ਉਹਨੂੰ ਇਕੱਠਾ ਕਰਕੇ ਇੱਕ ਖੱਡਾ ਉਹਦੇ ਵਿੱਚ ਪਾ ਦਿੱਤਾ ਜਾਏ, ਖੱਡੇ ਦੇ ਵਿੱਚ, so that it can slowly be converted into manure, ਤੇ ਫਿਰ ਆਰਾਮ ਨਾਲ ਥੋੜੀ ਦੇਰ ਬਾਅਦ ਉਹ ਆਪਣੇ ਆਪ ਖਾਦ ਵਿੱਚ ਬਦਲ ਜਾਂਦਾ ਹੈ। This manure helps in healthy growth of plants and crops, ਤੇ ਇਹ ਖਾਦ ਫਸਲਾਂ ਤੇ ਪੌਦਿਆਂ ਨੂੰ ਛੇਤੀ ਵਧਣ ਵਿੱਚ ਬਹੁਤ ਜ਼ਿਆਦਾ ਮਦਦ ਕਰਦੀ ਹੈ ਤੇ ਲਾਭਦਾਇਕ ਵੀ ਹੁੰਦੀ ਹੈ। Who told you all this? asked the father. ਪਿਤਾ ਜੀ ਨੇ ਪੁੱਛਿਆ, ਵੀ ਪੁੱਤ ਇਹ ਸਭ ਕਿਹਨੇ ਦੱਸਿਆ ਤੈਨੂੰ? Papa, in our school, teachers prepare compost from the leaves like this, replied Jasmine. ਤੇ ਜਸਮਨ ਨੇ ਕਿਹਾ, ਵੀ ਪਿਤਾ ਜੀ ਸਾਡੇ ਸਕੂਲ ਦੇ ਵਿੱਚ ਵੀ ਸਾਡੇ ਅਧਿਆਪਕ ਇਵੇਂ ਹੀ ਖਾਦ ਤਿਆਰ ਕਰਦੇ ਨੇ, ਸਾਰੇ ਪੱਤਿਆਂ ਨੂੰ ਇਕੱਠਾ ਕਰਕੇ ਇੱਕ ਟੋਏ ਵਿੱਚ ਪਾ ਦਿੰਦੇ ਨੇ ਤੇ ਸਾਨੂੰ ਉੱਥੇ ਇਹੀ ਸਿਖਾਇਆ ਜਾਂਦਾ ਹੈ। ਤੇ ਹੁਣ ਸਾਨੂੰ ਪਤਾ ਲੱਗ ਗਿਆ ਜਸਮਨ ਦੇ ਸਕੂਲ ਖਾਦ ਕਿੱਦਾਂ ਬਣਦੀ ਹੈ। ਆ ਦੇਖੋ, ਮੈਥਡ ਆਫ ਮੇਕਿੰਗ ਕੰਪੋਸਟ ਫਰੋਮ ਲੀਵਸ। ਕੰਪੋਸਟ ਦਾ ਮਤਲਬ ਖਾਦ। While they were talking, Anmol's uncle Taya ji returned from the field. ਇੰਨੇ ਨੂੰ ਜਦੋਂ ਗੱਲਾਂ ਬਾਤਾਂ ਕਰ ਰਹੇ ਸੀ, ਅਨਮੋਲ ਦੇ ਤਾਇਆ ਜੀ ਖੇਤਾਂ ਤੋਂ ਵਾਪਸ ਆ ਗਏ। Anmol's uncle brought a bunch of mint. ਉਹ ਆਪਣੇ ਨਾਲ ਪੁਦੀਨੇ ਦੇ ਪੱਤੇ ਲੈ ਕੇ ਆਏ ਸੀ ਥੋੜੇ ਜੇ, and asked him to keep it in the kitchen. ਤੇ ਉਹਨਾਂ ਨੇ ਅਨਮੋਲ ਨੂੰ ਕਿਹਾ, ਵੀ ਪੁੱਤ ਇਹਨੂੰ ਜਾ ਕੇ ਰਸੋਈ ਵਿੱਚ ਰੱਖ ਦਿਓ। It was giving a strong and pleasant smell. ਉਹਦੇ ਤੋਂ ਬਹੁਤ ਤਕੜੀ ਖੁਸ਼ਬੂ ਆ ਰਹੀ ਸੀ। ਤਾਜ਼ੇ ਤਾਜ਼ੇ ਪੱਤੇ ਸੀ ਨਾ, ਖੇਤ ਤੋਂ ਲਿਆਏ ਹੋਏ ਸੀ। Anmol smelled it a couple of times. ਅਨਮੋਲ ਵੀ ਉਹਨੂੰ ਬਾਰ-ਬਾਰ ਸੁੰਘ ਰਿਹਾ ਸੀ before keeping it in the kitchen. ਰਸੋਈ ਵਿੱਚ ਰੱਖਣ ਤੋਂ ਪਹਿਲਾਂ ਉਹਨੇ ਬਾਰ-ਬਾਰ ਉਹਦੀ ਖੁਸ਼ਬੂ ਸੁੰਘੀ। Activity 2. Collect some aromatic leaves around you like tulsi, mint, tej patta, kikkar, spearmint, dhania, coriander, neem, lemon leaves, methi leaves, and keeping your eyes closed, try to identify them by their smell. ਇੱਥੇ ਕਿਹਾ ਗਿਆ ਹੈ, ਹੁਣ ਤੁਸੀਂ ਵੀ ਕੁਝ ਖੁਸ਼ਬੂਦਾਰ ਪੱਤੇ ਜਿਵੇਂ ਤੁਲਸੀ, ਪੁਦੀਨਾ, ਤੇਜ ਪੱਤਾ, ਕਿੱਕਰ, ਮਰੂਆ, ਧਨੀਆ, ਨਿੰਬੂ, ਮੇਥੀ, ਇਹ ਜੇ ਪੱਤੇ ਇਕੱਠੇ ਕਰਕੇ ਅੱਖਾਂ ਬੰਦ ਕਰਕੇ ਉਹਨਾਂ ਨੂੰ ਸੁੰਘਣ ਦੀ ਕੋਸ਼ਿਸ਼ ਕਰੋ। ਐਰੋਮੈਟਿਕ ਯਾਨੀ ਕਿ ਖੁਸ਼ਬੂਦਾਰ, ਉਹਨਾਂ ਨੂੰ ਸੁੰਘ ਕੇ ਦੇਖੋ ਤੇ ਤੁਹਾਨੂੰ ਖੁਸ਼ਬੂ ਆਏਗੀ। ਤੇ ਕੀ ਤੁਸੀਂ ਉਹਨਾਂ ਨੂੰ ਪਛਾਣ ਸਕਦੇ ਹੋ ਉਹਨਾਂ ਦੀ ਖੁਸ਼ਬੂ ਤੋਂ? Students should also be explained in detail about the usage of these leaves. ਫਿਰ ਟੀਚਰ ਤੁਹਾਨੂੰ ਦੱਸਣਗੇ ਕਿ ਕਿਹੜਾ ਪੱਤਾ ਕਿੱਥੇ ਇਸਤੇਮਾਲ ਕੀਤਾ ਜਾਂਦਾ ਹੈ। ਰਸੋਈ ਵਿੱਚ ਵੀ ਇਸਤੇਮਾਲ ਕੀਤਾ ਜਾਂਦਾ ਹੈ। ਉਂਝ ਵੀ ਪੇਟ ਖਰਾਬ ਹੋਏ ਤਾਂ ਕੁਝ ਪੱਤੇ ਇਸਤੇਮਾਲ ਕੀਤੇ ਜਾਂਦੇ ਨੇ। ਜੇ ਤੁਸੀਂ ਠੀਕ ਨਹੀਂ ਹੋ ਤਾਂ ਵੀ ਕੁਝ ਪੱਤੇ ਖਾ ਲਏ ਜਾਂਦੇ ਨੇ। ਇੰਜੀ ਕੁਝ ਚਾਹ ਵਿੱਚ ਪੈਂਦੇ ਨੇ। ਇਹ ਸਾਰੀ ਜਾਣਕਾਰੀ ਤੁਹਾਡੇ ਟੀਚਰ ਇੰਜ ਕਰਕੇ ਗੱਲਾਂ ਬਾਤਾਂ ਵਿੱਚ ਤੁਹਾਨੂੰ ਦੇਣਗੇ। ਅੱਗੇ ਹੈ, in the riddle given below, the names of a few eatables are hidden in which some are aromatic leaves. ਥੱਲੇ ਨਾ ਇੱਥੇ ਇੱਕ ਰਿਡਲ ਦਿੱਤੀ ਹੋਈ ਹੈ, ਪਹੇਲੀ ਦਿੱਤੀ ਹੋਈ ਹੈ ਤੇ ਇੱਥੇ 4 ਖਾਣ ਵਾਲੀਆਂ ਚੀਜ਼ਾਂ ਦੇ ਨਾਂ ਲਿਖੇ ਹੋਏ ਨੇ ਜੋ ਕਿ ਖੁਸ਼ਬੂਦਾਰ ਪੱਤੇ ਨੇ। Identify these eatables and note down in the given space. ਇਹਨਾਂ ਨੂੰ ਪਛਾਣੋ ਤੇ ਇੱਥੇ ਉਹਨਾਂ ਦੇ ਨਾਂ ਲਿਖੋ। ਸ਼ੁਰੂ ਕਰਦੇ ਹਾਂ ਬੱਚਿਓ। ਸਭ ਤੋਂ ਪਹਿਲਾਂ ਇੱਥੇ ਬਣ ਰਿਹਾ ਹੈ curd यानी कि दही। फिर बन रहा है आ देखो सूप, जो आप खाण तो पहला पींदे आ, SOUP सूप।
राइस भी बन रहे हैं, चावल, RICE राइस। आ देखो इत्थे बन रहा है साडा पिज़्ज़ा, PIZZA। आ बन रही है बच्चों करी, जो आपां सब्जियां विच देखदे हां, तरी जिन्हों कहीदा है। ते एक बन रहा है इत्थे मीट, आ देखो मांस। हो गए सारे? ठीक है बच्चों, हुण अगे बढ़ते हैं। थिंग्स टू रिमेंबर, याद रखन लोग गल्लां। नंबर 1, मैन्योर कैन बी मेड फ्रॉम फॉलन लीव्स। खाद बनाई जा सकती है ਜਿਹੜੇ ਝੜੇ ਹੋਏ ਪੱਤੇ ਹੈਗੇ ਆ ਉਹਦਾ ਇਸਤੇਮਾਲ ਕਰਕੇ। Number 2, fragrant leaves are used in vegetables, dishes, curd, juices, sauce, etc. खुशबूदार पत्ते ਉਹਨਾਂ ਦਾ ਇਸਤੇਮਾਲ ਕਿੱਥੇ-ਕਿੱਥੇ ਕੀਤਾ ਜਾਂਦਾ ਹੈ? ਸਬਜ਼ੀਆਂ ਵਿੱਚ, ਕੋਈ ਹੋਰ ਡਿਸ਼ ਬਣਾਣੀ ਹੋਏ ਖਾਣ ਦੀ, ਦਹੀਂ ਵਿੱਚ, ਜੂਸ ਦੇ ਵਿੱਚ ਤੇ ਸੌਸ ਚਟਨੀ ਦੇ ਵਿੱਚ ਵੀ। All leaves are not green, ਸਾਰੇ ਪੱਤੇ ਹਰੇ ਨਹੀਂ ਹੁੰਦੇ। Air is polluted by burning leaves, ਜੇ ਆਪਾਂ ਪੱਤੇ ਸਾੜਦੇ ਹਾਂ ਉਹਦੇ ਨਾਲ ਪ੍ਰਦੂਸ਼ਣ ਹੁੰਦਾ ਹੈ ਹਵਾ ਦਾ। ਸਾਨੂੰ ਪੱਤੇ ਨਹੀਂ ਸਾੜਨੇ ਚਾਹੀਦੇ, ਉਹਨਾਂ ਦਾ ਹੀ ਖਾਦ ਬਣਾਣੀ ਚਾਹੀਦੀ ਹੈ ਇਕੱਠਾ ਕਰਕੇ। First question, name 3 plants the leaves of which you recognize। ਇੱਥੇ 3 ਪੌਦੇ ਲਿਖਣੇ ਨੇ ਜਿਨ੍ਹਾਂ ਦੇ ਪੱਤੇ ਤੁਸੀਂ ਪਛਾਣ ਸਕਦੇ ਹੋ। ਮੈਂ ਪਛਾਣ ਸਕਦੀ ਹਾਂ ਨਿੰਮ ਦੇ, लोटस, बनियन, पीपल, गुआवा, मिंट, मैंगो, बनाना। तुसी कोई 2 लिखते हो, ठीक है। अगे, हाउ मेनी कलर्स ऑफ लीव्स हैव यू सीन। तुसी केड़े केड़े रंग दे पत्ते देखे ने? मैं बहुत सारे रंगां दे देखे ने, जिवें लाइट ग्रीन, गूड़ा नहीं हल्के वाला ग्रीन जिहड़ा हुंदा है हरा, डार्क ग्रीन गूड़े वाला हरा रंग, येलो रंग दे देखे ने, पीले रंग दे, रेड दे भी देखे ने, लाल ते पर्पल भी देखे ने। पर्पल यानी जामनी। अगे है टिक, राइट और क्रॉस द रॉन्ग सेंटेंसेस। नंबर 1, वी शुड प्रिपेयर मैन्योर बाय प्लकिंग लीव्स फ्रॉम ट्रीज। जद सानू खाद बनानी हुंदी है तां सानू पेड़ां तो या दरख्तां तो पत्ते तोड़ने चाहिए ने। ये बिल्कुल गलत है, जिहड़े झड़े हुए पत्ते ने उन्हां दा वरतों करना चाहिदा है। We should burn leaves collected from the house। जे घरां विच पत्ते झड़ के गिर जान ਤਾਂ ਉਹਨਾਂ ਨੂੰ ਇਕੱਠੇ ਕਰਕੇ ਜਲਾ ਦੇਣਾ ਚਾਹੀਦਾ ਹੈ। ਬਿਲਕੁਲ ਨਹੀਂ ਉਹਨਾਂ ਨੂੰ ਖੱਡੇ ਵਿੱਚ ਪਾ ਕੇ ਉਹਦਾ ਦਾ ਖਾਦ ਤਿਆਰ ਕਰਨੀ ਚਾਹੀਦੀ ਹੈ। We should prepare manure from leaves, vegetables and fruit skins। ਸਾਨੂੰ ਖਾਦ ਤਿਆਰ ਕਰਨੀ ਚਾਹੀਦੀ ਹੈ ਪੱਤਿਆਂ ਦੀ, ਸਬਜ਼ੀਆਂ ਦੇ ਬਚੇ ਹੋਏ ਹਿੱਸਿਆਂ ਦੀ ਤੇ ਫਲ ਦੇ ਵੀ ਬਚੇ ਹੋਏ ਹਿੱਸਿਆਂ ਦੀ। ਬਿਲਕੁਲ ਠੀਕ ਹੈ। All leaves are green। ਸਾਰੇ ਪੱਤੇ ਹਰੇ ਹੁੰਦੇ ਨੇ? बिल्कुल नहीं। All leaves are not of same shape। सारे पत्तियां दा आकार इक्को जिहा नहीं हुंदा। बिल्कुल ठीक। अगला, fill in the blanks। खाली थावां भरो। निम, polluted प्रदूषण होना ते हीना। Air becomes polluted when leaves are burnt। हवा विच प्रदूषण हो जाती है जब पत्तियां नूं जलाया जाता है, अग लाई जाती है। डैश इज अप्लाइड ऑन हैंड्स ऑन मैनी ओकेजन। की लाया जाता है हत्थां ते जद खास मौके हुंदे ने? मेहंदी, जिन्हों हीना भी कहीदा है। डैश लीव्स टेस्ट बिटर। किहड़े पौधे दे पत्ते बहुत कौड़े हुंदे ने? निम दे। टिक द राइट आंसर। Leaves of trees fall in which season? पेड़ दे पत्ते केड़े सीजन विच, मौसम विच झड़दे ने? स्प्रिंग, रेनी या ऑटम? हाँ जी, ओहो ऑटम यानी कि पतझड़ विच झड़दे ने। Which tree has big leaves? केड़े दरख्त दी वड्डियां पत्तियां हुंदियां ने? शीशम, बनियन या
नीम, बनियन। Which leaves are used to prepare sauce? चटनी किहदी बनदी है? बनाना दी, मिंट पुदीने दी या गुआवा दी? मिंट दी। Manure is made of, खाद किहदी बनदी है? Leaves, पत्ते, bricks, इट्टां या पॉलिथीन लफाफे दी? Leaves दी, पत्तियां दी। माइंड मैपिंग, दिमाग दी कसरत। आओ करिए। सेंटेड लीव्स, ਜਿਹੜੇ ਪੱਤਿਆਂ ਚੋਂ ਖੁਸ਼ਬੂ ਆਂਦੀ ਹੈ। ਕੁਝ ਪੌਦਿਆਂ ਦੇ ਨਾਂ ਲਿਖਣੇ ਨੇ। ਇੱਕ ਤਾਂ ਹੋ ਜਾਂਦਾ ਹੈ ਬੱਚਿਓ ਕੋਰੀਐਂਡਰ। ਕੋਰੀਐਂਡਰ ਹੁੰਦਾ ਹੈ ਧਨੀਆ। ਜੈਸਮਿਨ ਦੇ ਪੱਤੇ ਹੁੰਦੇ ਨੇ। ਰੋਜ਼ਮੇਰੀ ਹੁੰਦਾ ਹੈ, ਉਹ ਵੀ ਖੁਸ਼ਬੂਦਾਰ ਹੁੰਦੇ ਨੇ। ਲੈਵੈਂਡਰ, ਮਿੰਟ, ਪੁਦੀਨਾ, ਤੁਲਸੀ। ਜੇ ਦੋ ਹੋਰ ਚਾਹੀਦੇ ਨੇ ਮੈਂ ਇੱਥੇ ਲਿਖ ਦਿੰਦੀ ਹਾਂ। ਇੱਕ ਹੋਏਗਾ ਸਵੀਟ ਬੇ, ਇਹਦੇ ਪੱਤੇ ਵੀ ਖੁਸ਼ਬੂਦਾਰ ਹੁੰਦੇ ਨੇ, ਤੇ ਯੂਕਲਿਪਟਸ, ਇਹ ਦੋਨੋਂ ਵੀ ਖੁਸ਼ਬੂਦਾਰ ਹੁੰਦੇ ਨੇ, ਸੈਂਟਡ ਹੁੰਦੇ ਨੇ। ਠੀਕ ਹੈ ਬੱਚਿਓ, ਇਹ ਸੀ ਅੱਜ ਦੀ ਕਲਾਸ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਨਾਓ ਵੀਲ ਮੀਟ ਇਨ ਨੈਕਸਟ ਕਲਾਸ। ਹੁਣ ਆਪਾਂ ਅਗਲੀ ਕਲਾਸ 'ਚ ਮਿਲਾਂਗੇ। ਟੇਕ ਕੇਅਰ, ਬਾਏ ਬਾਏ।